ਇਹ ਹੋ ਗਿਆ 16-17 ਸਾਲ ਜੀ। ਅੱਛਾ, ਤੇ ਕੋਈ ਡਾਕਟਰਾਂ ਨੂੰ ਦਿਖਾਇਆ ਕਿ ਨਹੀਂ? ਹਾਂਜੀ ਵਿਖਾਇਆ ਜੀ, ਕੀ ਕਹਿੰਦੇ? ਇਹ ਪ੍ਰੈਸ਼ਨ ਹੋਇਆ ਜੀ 2 ਵਾਰਾਂ, ਕਰੀ PGI ਤੋਂ ਆਇਆ ਤੇ ਕਰੀ ਬਿਆਸ ਤੋਂ ਆਇਆ ਜੀ। ਅੱਛਾ, ਤੇ ਕੀ ਉਹਨਾਂ ਆਪਰੇਸ਼ਨ 'ਚ ਕੀ ਹੋਇਆ? ਇਹ ਕਾਲਾ ਮੋਤੀਆ ਜੀ। ਅੱਛਾ, ਹਾਂਜੀ, ਤੇ ਹੁਣ ਕੀ ਗੱਲ ਹੋ ਗਈ? ਆਪਰੇਸ਼ਨ ਤਾਂ ਹੋਇਆ, ਫਿਰ ਕਦੀ ਗੱਲ ਚੱਲ ਗਈ? ਇਹ ਟੂਬ ਆਂਦੇ ਡੈਡ ਹੋ ਗਿਆ ਜੀ, ਅੱਛਾ ਟੂਬ ਪਾਈ PGI ਤੋਂ ਆਂਦੇ ਬਲੌਕ ਹੋ ਗਈ ਆ। ਹਾਂਜੀ, ਤੇ ਇਹਦੇ ਵਿੱਚ ਕਿੰਨਾ ਖਰਚਾ ਲੱਗ ਗਿਆ ਤੁਹਾਡਾ? ਉਦੋਂ 70,000 ਰੁਪਇਆ ਲੱਗਾ ਸੀ, 13 ਸਾਲ ਹੋ ਗਏ ਜੀ। ਅੱਛਾ, ਹਾਂਜੀ ਤੇ ਹੁਣ ਦੁਬਾਰਾ ਕੀ ਡਾਕਟਰ ਕਹਿੰਦੇ? ਫਿਰ ਇਹੀ ਹੋਣਾ? ਹਾਂਜੀ, ਆਂਦੇ ਫਿਰ ਟੂਬ ਚੇਂਜ ਹੋਣੀ ਹੈ ਜੀ। ਅੱਛਾ, ਹਾਂਜੀ ਸਰਜਰੀ ਹੋਣੀ ਅੱਖ ਦੀ ਦੁਬਾਰਾ ਜੀ। ਅੱਛਾ, ਹਾਂਜੀ। ਤੇ ਪਰਿਵਾਰ 'ਚ ਕੌਣ ਕੌਣ ਹੈਗਾ ਤੁਹਾਡੇ? ਅਸੀਂ 5 ਜੀ ਹਾਂ ਜੀ, ਅੱਛਾ, ਇੱਕ ਮੇਰੀ ਧਰਮ ਪਤਨੀ ਆ, ਅੱਛਾ, ਇੱਕ ਮਾਤਾ ਜੀ ਆ, ਅੱਛਾ, ਇੱਕ ਬੇਟਾ ਤੇ ਇੱਕ ਬੇਟੀ ਹੈ ਜੀ। ਤੇ ਪਰਿਵਾਰ 'ਚ ਨਿਗਾਹ ਕਿਤਨਾ, ਕਿਹਦੀ ਕਿਹਦੀ ਖਰਾਬ ਆ ਘੱਟ? ਇਹ 3 ਜਣਿਆਂ ਦੀ ਜੀ। ਅੱਛਾ, ਹਾਂਜੀ, ਤੁਹਾਡੇ ਵੱਡੇ ਭਰਾ ਦੀ ਵੀ ਨਿਗਾਹ ਇਸ ਤਰ੍ਹਾਂ? ਹਾਂਜੀ, ਉਹਨਾਂ ਦੀ ਵੀ ਖਰਾਬ ਹੈ ਜੀ, ਉਹਨਾਂ ਦੀ ਕਦੇ ਘੱਟ? ਉਹਨਾਂ ਨੂੰ 20 ਸਾਲ ਹੋ ਗਏ। ਹਾਂਜੀ, ਤੇ ਕੀ ਗੱਲ, ਤੁਹਾਡੇ ਸਾਰੇ ਪਰਿਵਾਰ ਦੀ ਨਿਗਾਹ ਕਿਉਂ ਘੱਟ? ਪਤਾ ਨਹੀਂ, ਇਹ ਕੁਦਰਤ ਦਾ ਭਾਣਾ ਜੀ ਕੋਈ। ਅੱਛਾ, ਹਾਂਜੀ, ਤੇ ਇਹ ਹੁਣ ਆਪਰੇਸ਼ਨ ਕਿਉਂ ਨਹੀਂ ਕਰਾਉਂਦੇ? ਰਿਸ਼ਨ ਭਾਅ ਜੀ, 5-6 ਮਹੀਨੇ ਜਾਂਦਾ ਰਿਹਾ ਮੈਂ PGI ਤੇ, ਖਰਚਾ ਵਰਚਾ ਮੁੱਕ ਗਿਆ ਜਿਹੜਾ, 40-50 ਹਜ਼ਾਰ ਰੁਪਇਆ ਗਿਆ, ਲਾ ਚੁੱਕੇ ਹਾਂ। ਤੋ PGI ਅਜੇ ਟਾਈਮ ਦੇਈ ਜਾਂਦੇ ਸੀ ਤੇ ਉਹਨਾਂ ਚਿਰ ਨੂੰ ਮੁੜ ਕੇ ਜਿਹੜਾ ਖਰਚਾ ਪਾਣੀ ਫੜ ਤੜ ਕੇ ਕੀਤਾ ਉਹ ਖਤਮ ਹੋ ਗਿਆ ਤੇ ਪੈਸੇ ਖਣੋ ਕੰਮ ਖਰਾਬ ਹੋ ਗਿਆ ਜੀ ਸਾਰਾ। ਬੇਟੀ ਦੀ ਕੀ ਗੱਲ ਆ? ਬੇਟੀ ਦੇ ਚੂੜੇ ਨੂੰ ਕੀ ਹੋਇਆ? ਬੇਟੇ ਚੂੜੇ ਦੇ ਸੱਟ ਲੱਗੀ ਆ ਜੀ। ਅੱਛਾ, ਤੇ ਉਹ ਕੀ ਕਹਿੰਦੇ ਡਾਕਟਰ? ਉਹ ਵੀ ਚੂੜਾ ਆਉਂਦੇ ਚੇਂਜ ਹੋਣਾ ਜੀ। ਅੱਛਾ, ਤੇ ਕੀ ਮੰਗ ਕਰਦੇ ਜੀ? ਅਸੀਂ ਮੰਗ ਕੇ ਇਹੋ ਕਰਦੇ ਹਾਂ ਵੀ ਸਾਰੇ ਭੈਣ ਭਰਾ ਨੂੰ, ਇਹਨਾਂ ਵੀਰਾਂ ਨੂੰ, ਪਿੰਡ ਵਾਸੀਆਂ ਨੂੰ ਵੀ ਸਾਡੀ ਵੱਧ ਚੜ ਕੇ ਮਦਦ ਤਿਲਫੁਲ ਹਾਜ਼ਰ ਕਰਨ ਸਾਨੂੰ, ਤੇ ਸਾਡਾ ਲਾਸ ਹੋ ਸਕੇ ਜੀ। ਤੇ ਘਰ ਦੇ ਹਾਲਾਤ ਕਿਤਨਾ? ਦੇ ਕਮਰੇ ਕਮਰੇ ਕਿਤਨਾ? ਕਮਰਾ ਤੇ ਬਹੁਤ ਖਰਾਬ ਹੈ, ਕਮਰਾ ਦੇ ਤਾਂ ਪਤਾ ਨਹੀਂ ਕਿਹੜੇ ਵੇਲੇ ਡਿੱਪਣਾ ਜੀ। ਤੇ ਕਮਰਾ ਵੀ ਪਾਉਣਾ ਚਾਹੁੰਦੇ ਜੀ? ਹਾਂਜੀ, ਕਮਰਾ ਪਾਉਣਾ ਚਾਹੁੰਦੇ ਹਾਂ ਜੀ, ਕਮਰੇ ਦਾ ਤੇ ਪਤਾ ਨਹੀਂ ਵੀ ਕਿਹੜੇ ਵੇਲੇ ਥੱਲੇ ਆ ਜਾਣਾ ਜੀ। ਹਾਂਜੀ, ਤੁਹਾਡਾ ਕਦੋਂ ਦੀ ਨਿਗਾਹ ਘਟੀ ਆ? ਇਹ ਬਾਬਾ ਜੀ 7 ਸਾਲ ਹੋ ਗਏ ਸਾਡੀ, 14-15 ਸਾਲ ਹੀ ਹੋਈ। ਸਾਲ ਹੀ ਖੋਲੇ ਪੂਰਾ ਅੱਖ? ਤੁਹਾਨੂੰ ਦੇਖਦਾ ਪੂਰਾ? ਤੁਹਾਡੀ ਨਿਗਾਹ ਕਦੋਂ ਦੀ ਗਈ? ਇਸ ਤਰ੍ਹਾਂ 5-6 ਸਾਲ ਹੀ ਹੋਏ। ਬਣਾਈ ਹੁਣੇ ਮੈਂ, ਜੇ ਪਹਿਲਾਂ ਖਰਾਬ ਹੋ ਗਈ ਮੇਰੀ। ਹਾਂਜੀ, ਤੇ ਹੁਣ ਮਾੜੀ ਜਿਹੀ ਦੀਦਾ, ਹੁਣ ਦੇਖਦਾ ਸਾਰਾ ਮਾੜਾ ਮਾੜਾ ਦੀਦਾ ਹੁਣ। ਤੇ ਜਿਹੜਾ ਤੁਹਾਡਾ ਬੇਟਾ ਇਹਦਾ, ਇਹਦੀ ਜਿਹੜਾ ਉਹ ਤੁਹਾਡਾ ਦੂਸਰਾ, ਉਹਦਾ ਉਹਨੂੰ ਵੀ ਨਹੀਂ ਦੀਦਾ, ਬਿਲਕੁਲ ਦੇਖਦਾ ਨਾ ਨਾ, ਉਹਨੂੰ ਤੇ ਫੜ ਕੇ ਅੰਦਰ ਤੇ ਫੜ ਕੇ ਬਾਹਰ ਲੈ ਜਾਈਦਾ। ਦਾਦਾ ਕਾਹਦਾ ਆਪਰੇਸ਼ਨ ਕਰਾਇਆ ਤੇ? ਚਿੱਟੇ ਮੋਤੀ ਦਾ। ਅੱਛਾ, ਤੇ ਕਿੰਨਾ ਦੇਖਦਾ ਨਹੀਂ ਬਿਲਕੁਲ? ਕੀ ਗੱਲ? ਹਾਂਜੀ, ਇੱਕ ਬੰਦ ਹੋ ਗਈ ਤੇ ਉਹਨੇ ਪ੍ਰੈਸ਼ਰ ਕੀਤਾ। ਤਾਂ ਹੁਣ ਕਿੰਨਾ ਕੁ ਦੇਖਦਾ? ਹੁਣ ਅਜੇ ਅੱਲਾ ਹੈ ਜੇ ਖੰਭਾ ਜੀ। ਅੱਛਾ, ਕਿੱਥੋਂ ਕਰਾਇਆ ਆਪਰੇਸ਼ਨ? ਬਿਆਸੋਂ। ਇਹ ਹੋ ਗਏ ਜਿਹੜੇ 8 ਮਹੀਨੇ ਹੋ ਗਏ ਜੀ। ਹੈਂ? 8 ਮਹੀਨੇ ਹੋ ਗਏ ਜੀ। ਨਹੀਂ ਹੁਣ ਬਿਲਕੁਲ ਦੇਖਦਾ? ਨਹੀਂ ਜੀ। ਨਹੀਂ ਚਲੋ, ਪਹਿਲਾਂ ਜਿਹੜਾ ਜਦੋਂ ਸ਼ੁਰੂ 'ਚ ਕਿੰਨੇ ਸਾਲ ਹੋ ਗਏ? ਸ਼ੁਰੂ 'ਚ ਤਾਂ 15-16 ਸਾਲਾਂ ਤੋਂ ਵੱਧ ਹੀ ਹੋ ਗਿਆ ਜੀ। ਅੱਛਾ, ਹਾਂਜੀ। ਤੇ ਫਿਰ ਕੋਈ ਆਪਰੇਸ਼ਨ ਕਰਾਇਆ ਜਾਂਦਾ ਫਰਕ ਪਿਆ? ਹਾਂਜੀ, ਆਪਰੇਸ਼ਨ ਕਰਾਇਆ ਜੀ। ਕਾਹਦਾ? ਪਹਿਲਾਂ ਬਿਆਸ ਤੋਂ ਹੋਇਆ ਜੀ, ਕਾਲਮ ਦੀ ਕਾਲਾ ਮੋਤੀਆ, ਉਹਦੀ ਇੱਕ ਅੱਖਾਂ ਉਦੋਂ ਨਾ ਕਹਿਤਾ ਵੀ ਬੰਦ ਹੋ ਗਈ ਆ। ਤੇ ਮੁੜ ਕੇ ਫਿਰ 2 ਸਾਲ ਬਾਅਦ ਨਾ ਕੋਈ ਪ੍ਰੋਬਲਮ ਆਉਂਦਾ ਵੀ, ਅੱਖਾਂ ਜਿਹੜੀਆਂ ਮੇਰੀਆਂ ਸੁੱਜਣ ਡੈ ਪਈਆਂ, ਦਰਦ ਬਹੁਤ ਹੋਣ ਡੈ ਪਈ।
ਉਹਦਾ ਕਾਰਨ ਕਰਕੇ ਮੈਂ ਹੋਰ ਵੀ ਅੰਮ੍ਰਿਤਸਰ ਵੀ ਡਾਕਟਰਾਂ ਨੂੰ ਵਿਖਾਇਆ, ਉਹਨਾਂ ਨੇ ਮੁੜ ਕੇ ਕਿਹਾ ਵੀ ਤੇਰਾ ਇੱਥੋਂ ਨਹੀਂ ਕਿਤੇ ਵੀ ਸੂਤਰ ਆਉਣਾ। ਫਿਰ ਮੈਂ ਗੜੇ ਵੀ ਵਿਖਾਇਆ ਤੇ ਸੁਭਾਨਪੁਰ ਵੀ ਵਿਖਾਇਆ, ਉਹਨਾਂ ਨੇ ਕਿਹਾ ਵੀ ਪੀ ਜੀ ਆਈ ਜਾਣਾ ਪੈਣਾ। ਤੇ ਪੀ ਜੀ ਆਈ ਤੋਂ ਜੀ ਮੁੜ ਕੇ ਮੇਰਾ ਆਪਰੇਸ਼ਨ ਹੋਇਆ ਜੀ, ਉਹਨੇ ਟੂਬ ਪਈ ਉੱਥੋਂ ਤੇ, ਕਿਉਂਕਿ 13 ਸਾਲ ਮੈਨੂੰ ਬੜਾ ਸੋਹਣਾ ਦਿੱਤਾ ਰਿਹਾ ਟੂਬ ਦੇ ਨਾਲ। ਹਾਂਜੀ ਉੱਥੇ ਆਪਰੇਸ਼ਨ ਹੋਇਆ ਜੀ। ਤੇ ਹੁਣ ਬਿਲਕੁਲ ਦੇਖਦਾ, ਹੁਣ ਬਿਲਕੁਲ 8 ਮਹੀਨੇ ਹੋ ਗਏ ਜੀ ਡੈਡ ਹੋ ਗਈ, ਫਿਰ ਉਹਦੇ ਟੂਬ ਬਲੌਕ ਹੋ ਗਈ। ਭਾਜੀ ਤੁਹਾਡੇ ਗੁਆਂਢ ਵੀਰ ਸਿੰਘ ਯੋਧ ਸਿੰਘ ਰਹਿੰਦੇ ਆ, ਗੁਆਂਢੀ ਤੁਹਾਡੇ, ਇਹਨਾਂ ਬਾਰੇ ਦੱਸੋ ਕੀ ਗੱਲ ਆ? ਇਹਨਾਂ ਦਾ ਇਹੋ ਹੀ ਆ ਵੀ ਅੱਖਾਂ ਦਾ ਇਹਨਾਂ ਦਾ ਹੀ ਰੋਸ਼ਨੀ ਸਾਰਿਆਂ ਪਰਿਵਾਰ ਦੀ ਜਿਹੜੀ ਆ, ਉਹ ਕਿਸੇ ਦੀ ਘੱਟ ਕਿਸੇ ਦੀ ਕੋਈ ਚਲ ਗਈ, ਕਿਸੇ ਦਾ ਇਲਾਜ ਹੋ ਰਿਹਾ, ਕਿਸੇ ਦਾ ਲੜਕੀ ਦਾ ਚੂੜੇ ਦਾ, ਮਤਲਬ ਕਾਫੀ ਖਰਚਾ ਇਹਨਾਂ ਦਾ ਜਿਹੜਾ ਇਹਨਾਂ ਨੂੰ ਪੈ ਗਿਆ ਪਰਿਵਾਰ ਨੂੰ ਸਾਰਿਆਂ ਨੂੰ। ਕੀ ਗੱਲ ਕੀ ਇਹਨਾਂ ਦਾ ਸਾਰੇ ਪਰਿਵਾਰ ਦਾ ਕੀ ਗੱਲ? ਇਹ ਕੁਦਰਤ ਦੀ ਕਰੋਪੀ ਆ ਕੋਈ ਇਹਨਾਂ ਦੇ ਪਰਿਵਾਰ ਤੇ। ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਦੀ ਵੀ ਸੀ ਇੱਕ ਅੱਖ ਬਿਲਕੁਲ ਬਹਿ ਗਈ, ਚਿੱਟਾ ਮੋਤੀਆ ਕਾਲਾ ਮੋਤੀਆ ਏਦਾਂ ਹੀ ਯੋਧੇ ਆ। ਤੇ ਗਾਂ ਇਹਨਾਂ ਦੇ ਵੀਰ ਸਿੰਘ ਦੇ ਵੀ ਏਦਾਂ ਹੀ ਆ, ਇਹਦੀ ਮਿਸਜ ਦੇ ਵੀ ਆ ਏਦਾਂ ਹੀ ਆ। ਜਿਹੜੀ ਬੇਟੀ ਇਹਨਾਂ ਦੀ, ਬੇਟੀ ਦੇ ਚੂਲੇ 'ਚ ਸੱਟ ਲੱਗ ਗਈ ਛੋਟੇ ਹੁੰਦਿਆਂ ਖੇਡਦਿਆਂ, ਅਤੇ ਉਹ ਸਕੂਲ ਤੋਂ ਉਦੋਂ ਇਲਾਜ ਕਰਵਾਇਆ ਸੀ, ਹੁਣ ਚੂਲਾ ਉਹਨਾਂ ਕਿਹਾ ਨਵਾਂ ਪੈਣਾ ਉਹਦੇ ਲਈ ਵੀ। ਘਰ ਦੇ ਹਾਲਾਤ ਬਹੁਤ ਮਾੜੇ ਆ, ਫਿਰ ਮਕਾਨ ਮਕੂਨ ਵੀ ਹੈ ਨਹੀਂ ਗੇ, ਡਿੱਗਣ ਵਾਲੇ ਆ, ਡਿੱਗੂ ਡਿੱਗੂ ਕਰਦੇ ਆ, ਅਤੇ ਇੰਨਾ ਖਰਚਾ ਇਹ ਅਫੋਰਡ ਨਹੀਂ ਕਰ ਸਕਦੇ ਜਿੰਨਾ ਖਰਚਾ ਇਹਨਾਂ ਦੇ ਸਿਰ 'ਤੇ ਖੜਾ ਹੋ ਗਿਆ। ਕੀ ਮੰਗ ਕਰਦੇ? ਮੰਗ ਇਹੀ ਆ ਚਲੋ ਪਰਿਵਾਰ ਦੀ ਹੈਲਪ ਹੋ ਜੇ, ਇਹਨਾਂ ਦਾ ਲੜਕੀ ਲਈ ਚੂੜੇ ਦਾ ਇਹਦਾ ਇਲਾਜ ਹੋ ਜੇ ਨਵਾਂ ਪੈਣਾ, ਇਹਦੀ ਅੱਖਾਂ ਦੀ ਨਿਗਾਹ ਵਾ ਉਹਦਾ ਵੀ, ਉਹ ਪੀ ਜੀ ਆਈ ਤੋਂ ਇਲਾਜ ਹੋਣਾ, 1.5 ਲੱਖ ਦਾ ਖਰਚਾ ਉਹ ਆ, 1 ਲੱਖ ਖੰਡ ਦਾ ਤਾਂ ਹੈਗਾ ਹੀ ਆ, 1 ਲੱਖ ਖੰਡ ਦਾ ਹੀ ਬੇਟੀ ਦਾ ਵਾ। ਅਤੇ ਇਹਨਾਂ ਦਾ ਸਮਾਜ ਸੇਵੀ NRI ਵੀਰ ਜੋ ਵੀ ਇਹਨਾਂ ਦੀ ਹੈਲਪ ਕਰਨ ਜਿੰਨੀ ਵੀ ਹੋ ਸਕਦੀ ਵੱਧ ਤੋਂ ਵੱਧ, ਪਰਿਵਾਰ ਦੀ ਮਕਾਨ ਖੜਾ ਹੋ ਜੇ ਅਤੇ ਇਹਨਾਂ ਦਾ ਇਲਾਜ ਹੋ ਸਕੇ। ਨਿਮਕਲ ਜੀ ਤੁਹਾਡੀਆਂ ਅੱਖਾਂ ਕਦੋਂ ਦੀਆਂ ਖਰਾਬ ਆ? ਸਾਲ ਹੋ ਗਿਆ ਜੀ। ਅੱਛਾ, ਹਾਂਜੀ। ਤੇ ਤੁਹਾਨੂੰ ਦੇਖਦਾ ਥੋੜਾ ਪਤਾ ਕਿ ਨਹੀਂ? ਨਹੀਂ ਜੀ, ਹੁਣ ਬਣਾਈ 10 ਦਿਨ ਹੋਏ। ਅੱਛਾ, ਹਾਂਜੀ। ਤੇ ਤੁਹਾਡੇ ਘਰ ਵਾਲੇ ਦਾ ਕੀ ਨਾਮ? ਜੋਤ ਸਿੰਘ। ਤੇ ਇਹਨਾਂ ਦੀ ਕਦੋਂ ਵੀ ਗਈ ਨਿਗਾਹ? ਇਹਨਾਂ ਦੇ 15 ਸਾਲ ਹੋ ਗਏ ਆ ਵੀ ਨਿਗਾਹ ਖਰਾਬ ਹੋ ਗਈ। ਤੇ ਘਰ ਦਾ ਫਿਰ ਗੁਜ਼ਾਰਾ ਕਿਦਾਂ ਚੱਲਦਾ? ਪਹਿਲਾਂ ਤਾਂ ਦਿਹਾੜੀ ਦਾ ਮੈਂ ਕਰਦੀ ਹਾਂ। ਅੱਛਾ, ਹੁਣ ਜਦੋਂ ਦੀ ਮੇਰੀ ਅੱਖ ਬਣੀ ਹੁਣ ਕਾਕਾ ਵਿਚਾਰਾ ਦਿਹਾੜੀ ਜਾਂਦਾ। ਕੀ ਮੰਗ ਕਰਦੇ ਜੀ? ਮੰਗ ਇਹ ਆ ਵੀ ਇਹਨਾਂ ਦੀ ਨਿਗਾਹ ਬਣ ਜੇ। ਹਾਂਜੀ। ਤੇ ਬੇਟੀ ਦੀ ਚੂਲੇ ਨੂੰ ਕੀ ਹੋਇਆ? ਇਹ ਡੈਡ ਹੋਇਆ ਜੀ ਚੂਲਾ। ਅੱਛਾ, ਹਾਂਜੀ। ਉਹ ਆਂਦੇ ਵੀ ਚੂਲਾ ਪਵਾਓ ਬੇਟੀ ਦਾ। ਅੱਛਾ, ਹਾਂਜੀ। ਤੁਹਾਡੇ ਪਰਿਵਾਰ ਤੇ ਕਿਉਂ ਕਸ਼ਟ ਆਇਆ ਸਾਰਾ? ਪਤਾ ਨਹੀਂ, ਮਹਾਰਾਜ ਵੱਲੋਂ ਹੀ ਆ ਜੀ। ਹਾਂਜੀ। ਕੀ ਮੰਗ ਕਰਦੇ ਜੀ? ਮੰਗ ਇਹ ਆ ਵੀ ਚਲੋ ਅਸੀਂ ਗਰੀਬ ਆ ਤੇ ਸਾਡੀ ਮਦਦ ਹੋ ਸਕਦੀ ਆ, ਵੀ ਚਲੋ ਇਹਨਾਂ ਦੀ ਨਿਗਾਹ ਬਣ ਜੇ। ਇੱਕ ਮੇਰਾ ਕੋਠਾ ਡਿੱਗਣ ਵਾਲਾ ਜੀ। ਕੀ ਗੱਲ ਕੀ ਆ ਤੇਰੇ ਚੂਲੇ ਨੂੰ ਕੀ ਆ? ਮੇਰੇ ਚੂਲੇ ਸੱਟ ਲੱਗੀ, ਸਕੂਲੇ ਸੱਟ ਲੱਗੀ ਸੀ। ਹਾਂ, ਕੀ ਕਹਿੰਦੇ ਡਾਕਟਰ? ਡਾਕਟਰਾਂ ਨੇ ਕਿਹਾ ਆਪਰੇਸ਼ਨ ਹੋਣਾ ਆ, ਚੂਲਾ ਚੇਂਜ ਹੋਣਾ ਆ। ਤੇ ਪਹਿਲਾਂ ਵੀ ਚੂਲਾ ਬਦਲਾਇਆ ਕੋਈ? ਨਹੀਂ ਨਹੀਂ, ਪਹਿਲਾਂ ਨਹੀਂ ਬਦਲਾਇਆ, ਆਪਰੇਸ਼ਨ ਹੋਇਆ ਵਾ, ਪਲੇਟਾਂ ਪਈਆਂ। ਤੇ ਕੀ ਉਹ ਕਿ ਡਾਕਟਰ ਨੂੰ ਕੀ ਕਹਿੰਦੇ? ਡਾਕਟਰ ਕਹਿੰਦੇ ਆ ਵੀ ਚੂਲਾ ਚੇਂਜ ਹੋਣਾ ਵਾ। ਤੇ ਕਿੰਨਾ ਖਰਚਾ ਲੱਗਦਾ? ਖਰਚਾ ਬਹੁਤ ਜ਼ਿਆਦਾ ਮੰਗਾ ਉਹਨਾਂ, 1-1.5 ਲੱਖ ਕਹਿੰਦੇ ਦਿਓ ਫਿਰ ਹੋਣਾ ਆ। ਬਸ ਵੀਰ ਜਾਂਦਾ, ਦਿਹਾੜੀ ਕਿਸੇ ਵਾਰੀ ਲੱਗਦੀ, ਕਿਸੇ ਵਾਰੀ ਨਹੀਂ ਲੱਗਦੀ। ਸਿੰਘ ਜੀ ਤੁਹਾਡੀ ਨਿਗਾਹ ਕਦੋਂ ਦੀ ਗਈ? ਇਹ ਹੋ ਗਏ ਜੀ 15-20 ਸਾਲ ਹੋ ਗਏ।
ਮੰਗ ਅਸੀਂ ਚਲੋ ਸਾਡੀ ਕੋਈ ਹੈਲਪ ਦੋ ਜੀ। ਹਾਂਜੀ।